ਸਿੱਧੂ ਮੂਸੇ ਵਾਲਿਆ ਕਿਤੇ ਟਾਈਮ ਰੱਖ ਸੱਜਣਾ, ਤੈਨੂੰ ਮੈਂ ਡਰਾਈਵਰ ਦੀ ਫੀਲਿੰਗ ਦੱਸਾਂ ਵੀ ਡਰਾਈਵਰ ਹੁੰਦਾ ਕੀ ਏ। ਮੈਂ ਤੈਨੂੰ ਸਿਰਫ 2 ਸਵਾਲ ਕਰਾਂਗਾ, ਠੀਕ ਏ? ਬਾਕੀ ਮੈਂ ਤੇਰੇ ਵਰਗੇ ਨੂੰ ਨੌਕਰ ਵੀ ਨਾ ਰੱਖਾਂ। ਅਸੀਂ ਫੀਮ ਖਾਣਿਆਂ ਦਾ, ਸਾਡੇ ਮਲੰਗਾਂ ਦਾ, ਇਹ ਸਿੱਧੂ ਮੂਸੇ ਵਾਲਾ ਸਾਡੇ ਘਰ ਆਟਿਆ ਦੇ ਕੇ ਆਉਂਦਾ। ਆਂਦਾ ਇਹਦਾ ਬਾਈ ਮੂੰਹ ਇੰਜ ਜਿਵੇਂ ਕਿਸੇ ਭਈਏ ਨੇ ਕੈਂਟਰ ਮਾਰਿਆ ਹੋਵੇ ਡਾਲੇ ਦੇ ਪਿੱਛੇ। ਉਹ ਚੌੜੀਆਂ ਨਸ ਵਾਲਿਆ, ਜਦੋਂ ਤੇਰੇ ਵਰਗੇ ਦੇ ਦੰਦਾਂ ਦੇ ਥੱਲੇ ਜੀਭ ਅੜ ਜਾਂਦੀ ਹੈ ਨਾ, ਜਦੋਂ ਆਨੇ ਪੁੱਠੇ ਹੋ ਜਾਂਦੇ ਨੇ, ਅਧਰੰਗ ਦੀ ਸ਼ਿਕਾਇਤ ਹੋ ਜਾਂਦੀ ਏ, ਉਦੋਂ ਫਿਰ ਫੀਮ ਦਾ ਹੀ ਟੀਕਾ ਲਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀਰ ਨਰਿੰਦਰ ਸਿੰਘ ਗੁਰਾਇਆ, ਹਰਿਆਣਾ ਕੁਰਸ਼ੇਤਰ। ਵੀਰ ਜੀ ਬੇਨਤੀ ਕਰਨੀ ਹੈ ਬਈ ਸਿੱਧੂ ਮੂਸੇ ਵਾਲੇ ਨੇ ਇੱਕ ਗਾਣਾ ਗਾਇਆ ਹੈ, ਉਹਦੇ ਨਾਲ ਇੱਕ ਬੀਬੀ ਗਾਣਾ ਗਾਉਂਦੇ ਹੀ ਏ। ਉਹਨੇ ਕਿਹਾ ਬਈ ਨਸ਼ੇ ਕਰਦੇ ਨੇ ਮੰਦੜੇ ਨੇ ਹਾਲਵੇ ਹੈ, ਇਹਨਾਂ ਫੀਮ ਖਾਣਿਆ ਕੀ ਘਰ ਬਾਰੇ ਸੋਚਣਾ। ਤੇ ਉਸ ਬੀਬੀ ਨੇ ਹੋਰ ਵੀ ਇੱਕ ਨਾਲ ਸ਼ਬਦ ਜੋੜ ਆਂਦੀ, ਮੈਂ ਜਾਣਦੀ ਆ ਤੁਹਾਨੂੰ ਵੱਡੇ ਟਰੱਕਾਂ ਵਾਲਿਆਂ ਨੂੰ। ਮੈਂ ਸਿੱਧੂ ਮੂਸੇ ਵਾਲੇ ਦੀ ਮਾਤਾ ਨੂੰ ਇਹ ਸਵਾਲ ਕਰਨ ਲੱਗਾ ਵੀਰੋ ਤੁਹਾਡੇ ਮਾਧਮ ਰਾਹੀਂ, ਬਈ ਅਸੀਂ ਫੀਮ ਖਾਣਿਆਂ ਦਾ, ਸਾਡੇ ਮਲੰਗਾਂ ਦਾ, ਇਹ ਸਿੱਧੂ ਮੂਸੇ ਵਾਲਾ ਸਾਡੇ ਘਰ ਆਟਿਆ ਦੇ ਕੇ ਆਉਂਦਾ ਜਾਂ ਦਾਣੇ ਦੇ ਕੇ ਆਉਂਦਾ ਜਾਂ ਸਾਡੇ ਬੱਚਿਆਂ ਦੀ ਫੀਸ ਭਰਦਾ। ਮੈਂ ਸਿੱਧੂ ਮੂਸੇ ਵਾਲੇ ਦੀ ਮਾਤਾ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਮਾਤਾ ਜੀ ਸਿੱਖ ਦਾ ਕਰਮ ਨਹੀਂ ਹੈਗਾ ਗਲਤ ਸ਼ਬਦ ਕਰਨਾ, ਨਾ ਗਲਤ ਟਿੱਪਣੀ ਕਰਨਾ, ਪਰ ਮੈਂ ਮਾਤਾ ਜੀ ਇੱਕ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਵਾਂ, ਜੇ ਤੁਹਾਡਾ ਹਸਬੈਂਡ, ਤੁਹਾਡਾ ਪਤੀ ਡਰਾਈਵਰ ਹੁੰਦਾ ਤੇ ਸਿੱਧੂ ਮੂਸੇ ਵਾਲੇ ਦੇ ਮਾਮੇ ਕਹਿੰਦੇ ਵੀ ਅਸੀਂ ਮਲੰਗ ਵਾਲਾ ਰਿਸ਼ਤਾ ਨਹੀਂ ਕਰਨਾ, ਤੇ ਫਿਰ ਸਿੱਧੂ ਮੂਸੇ ਵਾਲਾ ਇਹ ਗਾਣਾ ਕੱਢਦਾ, ਉਹ ਤੂੰ 10ਵੇਂ ਪਾਤਸ਼ਾਹ ਦਾ ਸ਼ੁਕਰਾਨਾ ਕਰ ਵੀ ਤੇਰੇ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਤੇਰਾ ਰੱਬ ਨੇ ਤੂੰ ਤੁੱਕਾ ਲਾਇਆ ਤੇ ਤੇਰਾ ਤੁੱਕਾ ਚੜ ਗਿਆ। ਤੇਰੇ ਨਾਲ ਮੁੰਡੇ ਕਲਾਸ ਫੈਲੋ ਪੜ੍ਹਦੇ ਰਹੇ ਨੇ ਆਸਟ੍ਰੇਲੀਆ ਨੇ, ਮੈਂ ਉਹਨਾਂ ਦਾ ਨਾਮ ਵਿਸਰ ਗਿਆ, ਉਹਨਾਂ ਮੈਨੂੰ ਫੋਨ ਕੀਤਾ, ਉਹਨੇ ਤੇਰੀਆਂ ਕਰਤੂਤਾਂ ਦੱਸੀਆਂ। ਮੂਸੇ ਵਾਲਿਆ ਤੇਰੇ ਪਿੰਡ ਦੇ ਵਿੱਚ ਵੀ ਕੋਈ ਡਰਾਈਵਰ ਹੋਵੇਗਾ? ਮੈਂ ਮੂਸੇ ਪਿੰਡ ਦੇ ਵਿੱਚ ਮੈਂ ਪੁੱਛਣਾ ਚਾਹਨਾ, ਜਿੱਥੇ ਪਿੰਡ 'ਚ ਰਹਿੰਦਾ, ਚਲੋ ਕਿਤੇ ਵੀ ਰਹਿੰਦਾ ਹੋਵੇਗਾ ਤਾਂ ਪਿੰਡ ਤੇ ਮੂਸੇ ਵਾਲਾ ਹੀ ਹੋਵੇਗਾ। ਉੱਥੇ ਜਿਹੜੇ ਡਰਾਈਵਰ ਭਰਾ ਨੇ, ਐਸੀ ਗੱਲ ਤੇ ਨਹੀਂ ਵੀ ਡਰਾਈਵਰ ਨਾ ਹੋਣ, ਪੰਜਾਬ 'ਚ ਹਰ ਪਿੰਡ 'ਚ ਕੋਈ ਨਾ ਕੋਈ ਡਰਾਈਵਰ ਹੁੰਦਾ ਹੀ ਏ। ਉਹ ਨੰਗ ਨੇ, ਮਲੰਗ ਨੇ, ਜਾਂ ਆਪਣਾ ਫੀਮ ਖਾਣੇ ਘਰ ਆਪਣਾ ਨਹੀਂ ਸੋਚਦੇ। ਇਹ ਕੋਈ ਗੱਲ ਥੋੜਾ ਹੈ ਜਿਹੜਾ ਕੋੜਾ ਉੱਠਦਾ। ਅਸੀਂ 27 ਮਾਰਚ ਨੂੰ ਖੰਡਪੜ ਸਾਹਿਬ ਰੱਖਣ ਲੱਗੇ ਆ ਦਿੱਲੀ, 29 ਮਾਰਚ ਨੂੰ ਉਹਦਾ ਭੋਗ ਪੈਣਾ। ਕਾਕਾ ਅਸੀਂ ਤੇਰੇ ਤੇ ਕਰਨਾ ਕੇਸ, ਉਹ ਜਿਹੜੀ ਤੇਰੀ ਨਾਲ ਬੀਬੀ ਵੀ ਗਾਣ ਦਈ ਏ। ਤੇ ਰਹੀ ਗੱਲ ਉਹ ਬੀਬੀ ਤੱਕ, ਮੇਰਾ ਵੀਰੋ ਸੁਨਾਹ ਪਹੁੰਚਾ ਦਿਓ ਜਿਹੜੀ ਇਹਦੇ ਨਾਲ ਪਹਿਰਾ ਗਾ ਰਹੀ ਹੈ ਤੇ ਸਿੱਧੂ ਮੂਸੇ ਵਾਲੇ ਨੂੰ। ਮੈਨੂੰ NRI ਮੇਰੇ ਭਤੀਜਿਆਂ ਦਾ ਤੇ ਮੇਰੇ ਭਰਾਵਾਂ ਦਾ ਫੋਨ ਆਇਆ, ਤੂੰ ਆਨੀ ਫੀਮ ਖਾਣਿਆਂ ਦੇ ਮੁੰਡੇ ਬਾਹਰ ਟਰਾਲੇ ਚੱਲਦੇ ਨਹੀਂ ਸਾਡੇ, ਠੀਕ ਹੀ, ਭਤੀਜੇ ਵੀ ਨਹੀਂ ਤੇ ਪੁੱਤਰ ਵੀ ਨਹੀਂ ਸਾਡੇ ਤੇ ਭਰਾ ਵੀ ਨਹੀਂ। ਉਹਨਾਂ ਇਹ ਗੱਲ ਕਹੀ, ਆਖਿਆ ਵੀ ਚਾਚਾ ਜੀ ਇਹਨੂੰ ਪੁੱਛੋ ਬਈ ਆਪਣਾ ਨਾਲ ਰੇਟ ਦੱਸ ਦੇ ਤੇ ਨਾਲ ਆਪਣੇ ਘਰ ਦਾ ਦੱਸ ਦੇ ਤੇ ਨਾਲ ਆਪਣੀ ਜ਼ਮੀਨ ਜਾਇਦਾਦ ਦਾ ਦੱਸ ਦੇ। ਅਸੀਂ ਇਹਨੂੰ ਸਣੇ ਜ਼ਮੀਨ ਤੇ ਸਣੇ ਦੇ ਘਰ ਅਸੀਂ ਖਰੀਦਣ ਨੂੰ ਤਿਆਰ ਆ। ਉਹ ਤੂੰ ਸਾਨੂੰ ਫੀਮ ਖਾਣੇ ਮਲੰਗ ਕਰੀ ਨਹੀਂ ਹੈ। ਕਮਾਲ ਏ, ਜਿਹੜਾ ਅਣਖ ਗੈਰਤ ਵਾਲਾ ਡਰਾਈਵਰ ਹੋਵੇਗਾ ਨਾ, ਉਹਦੇ ਗੱਲ ਇਹ ਹਜਮ ਨਹੀਂ ਹੋਵੇਗੀ। ਰਾਖੀ ਸਾਮਤ ਨੇ ਮੂੰਹ ਤੇ ਕਿਹਾ ਸੀ ਤੁਸੀਂ ਸਾਨੂੰ ਗਾਣਿਆਂ 'ਚ ਸਾਡੇ ਤੇ ਵੀਰੋ ਮੇਰੀ ਗੱਲ ਸੁਣੋ, ਪਤਾ ਕਿਉਂ ਮੇਰਾ ਵੀਡੀਓ ਬਣਾਉਂਦਾ ਏ? ਕੋਈ ਸ਼ੌਂਕ ਨਹੀਂ ਹੈਗਾ, ਪਰ ਦੁੱਖ ਏ। ਕੱਲ ਨੂੰ ਸਾਡੇ ਤੇ ਵੀਰੋ, ਸਾਡੇ ਤੇ ਧੀਆਂ ਪੁੱਤਰ ਵੀ ਵਿਆਹਣੇ ਨੇ, ਅਸੀਂ ਬੱਚੇ ਵੀ ਵਿਆਹਣੇ ਨੇ। ਸਾਡੇ SP DSP ਜੱਜ ਤੋਂ ਲੈ ਕੇ ਤੇ ਸੰਤਾਂ ਮਹਾਂਪੁਰਸ਼ਾਂ ਦੇ ਡਰਾਈਵਰਾਂ ਤੱਕ, ਕਾਰ ਸੇਵਾ ਵਾਲਿਆਂ ਦੇ ਡਰਾਈਵਰਾਂ ਤੱਕ, ਜਦੋਂ ਡਰਾਈਵਰ ਦਾ ਨਾਂ ਆ ਜਾਂਦਾ ਨਾ, ਉਹਦੇ ਵਿੱਚ ਸਾਰੇ ਹੀ ਆ ਜਾਂਦੇ ਨੇ। ਸਰਕਾਰੀ ਅਫਸਰਾਂ ਦੇ ਵੀ ਡਰਾਈਵਰ ਆ ਜਾਂਦੇ ਨੇ, ਬਾਬਿਆਂ ਦੇ ਵੀ ਡਰਾਈਵਰ ਆ ਜਾਂਦੇ ਨੇ, ਆਮ ਸਾਡੇ ਟਰੱਕਾਂ ਵਾਲੇ ਡਰਾਈਵਰ ਜਿਹੜੇ ਉਹ ਵੀ ਆ ਜਾਂਦੇ ਨੇ।
ਤੇ ਮੈਂ ਇਹ ਗੱਲ ਇਹਨੂੰ ਪੁੱਛਣਾ ਚਾਹਨਾ ਵੀ ਕਿਉਂ ਸਾਨੂੰ ਇਹ ਗਾਣੇ ਵਾਲੇ, ਮੈਂ ਕਲਾਕਾਰਾਂ ਵੀਰਾਂ ਨੂੰ ਬੇਨਤੀ ਕਰਨਾ, ਤੁਹਾਡੇ ਕੇ ਸਾਰੇ ਕਲਾਕਾਰਾਂ ਦਾ ਮੇਰੇ ਖਿਆਲ 'ਚ ਮੇਨ ਉਹ ਗੁਰਦਾਸ ਮਾਨ ਹੀ ਹੈ, ਮੈਂ ਉਹਨੂੰ ਵੀ ਬੇਨਤੀ ਕਰਨਾ ਵੀਰ ਨੂੰ, ਤੇ ਬਾਕੀ ਸਿੱਧੂ ਮੂਸੇ ਵਾਲਿਆ ਕਿਤੇ ਟਾਈਮ ਰੱਖ ਸੱਜਣਾ, ਤੈਨੂੰ ਮੈਂ ਡਰਾਈਵਰ ਦੀ ਫੀਲਿੰਗ ਦੱਸਾਂ ਵੀ ਡਰਾਈਵਰ ਹੁੰਦਾ ਕੀ ਏ। ਮੈਂ ਤੈਨੂੰ ਸਿਰਫ 2 ਸਵਾਲ ਕਰਾਂਗਾ, ਠੀਕ ਹੈ? ਬਾਕੀ ਮੈਂ ਤੇਰੇ ਵਰਗੇ ਨੂੰ ਨੌਕਰ ਵੀ ਨਾ ਰੱਖਾਂ, ਤੇਰਾ ਮੂੰਹ ਹੀ ਨਹੀਂ ਚੱਜਦਾ। ਮੇਰਾ ਕਹਿਣਾ ਗੰਗਾ ਨਗਰ ਵਾਲੇ ਯਾਰਾਂ ਦਾ, ਮਨਿੰਦਰ ਆਰਾ ਦਾ, ਕਸ਼ਮੀਰੇ ਆਰਾ ਦਾ ਆਂਦਾ, ਇਹਦਾ ਬਾਈ ਮੂੰਹ ਇੰਜ ਜਿਵੇਂ ਕਿਸੇ ਭਈਏ ਨੇ ਕੈਂਟਰ ਮਾਰਿਆ ਹੋਵੇ ਡਾਲੇ ਦੇ ਪਿੱਛੇ। ਉਹ ਚੌੜੀਆਂ ਨਸ ਵਾਲਿਆ, ਜਦੋਂ ਤੇਰੇ ਵਰਗੇ ਦੇ ਦੰਦਾਂ ਦੇ ਥੱਲੇ ਜੀਭ ਅੜ ਜਾਂਦੀ ਹੈ ਨਾ, ਜਦੋਂ ਆਨੇ ਪੁੱਠੇ ਹੋ ਜਾਂਦੇ ਨੇ, ਅਧਰੰਗ ਦੀ ਸ਼ਿਕਾਇਤ ਹੋ ਜਾਂਦੀ ਏ, ਉਦੋਂ ਫਿਰ ਫੀਮ ਦਾ ਹੀ ਟੀਕਾ ਲਾਉਂਦੇ ਨੇ। ਕਹਿਣਾ ਤੇ ਮੈਂ ਤੈਨੂੰ ਬੜਾ ਕੁਝ ਸੀ, ਪਰ ਮੈਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦਿਆਂ ਤੇ ਡਰਾਈਵਰ ਭਰਾਵਾਂ ਦੇ, ਜਿਹੜਾ ਅਣਖ ਵਾਲਾ ਡਰਾਈਵਰ ਹੋਵੇਗਾ ਉਹਦੇ ਗੱਲ ਇਹ ਹਜਮ ਨਹੀਂ ਹੋਵੇਗੀ। ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਰਾ ਕੋ ਮੇਰਾ ਸੰਦੇਸ਼ ਆ ਉੱਥੇ ਤੱਕ ਜਰਾ ਜ਼ਰੂਰ ਪਹੁੰਚਾ ਦਿਓ ਜੀ। ਪੰਜਾਬੀ ਸਿਨੇਮਾ ਤੇ ਸੰਗੀਤ ਜਗਤ ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ ਤੇ YouTube ਚੈਨਲ ਸਬਸਕ੍ਰਾਈਬ ਕਰੋ।